हाँ जी, सत श्री अकाल दोस्तों ਆਫਿਸ ਆਫ ਦਾ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸੰਗਰੂਰ ਵੱਲੋਂ ਇੱਕ ਭਰਤੀ ਆਊਟ ਹੋਈ ਹੈ ਤੇ ਇਹ ਭਰਤੀ ਹੈ ਦੋਸਤੋ ਕਲਰਕ ਦੀ ਅਡਹੌਕ ਬੇਸਿਸ ਦੇ ਉੱਤੇ ਭਰਤੀ ਹੈ ਇਹ ਤੇ ਇਹਦੇ ਲਈ ਤੁਸੀਂ ਆਫਲਾਈਨ ਮੋਡ ਦੇ ਵਿੱਚ ਅਪਲਾਈ ਕਰ ਸਕਦੇ ਹੋ 22 ਨਵੰਬਰ 2021 ਸ਼ਾਮ 5 ਵਜੇ ਤੱਕ। ਤੇ ਕਿੱਦਾਂ ਅਪਲਾਈ ਕਰਨਾ ਹੈ, ਕੀ ਕ੍ਰਾਈਟੇਰੀਆ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੇਗੀ। ਸਭ ਤੋਂ ਪਹਿਲਾਂ ਪੋਸਟਾਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਐਡਹੌਕ ਬੇਸਿਸ ਤੇ ਨੇ, ਇਹ ਜਾਂ ਤਾਂ 6 ਮਹੀਨਿਆਂ ਦੇ ਲਈ ਨੇ ਜਾਂ ਫਿਰ ਜਦੋਂ ਤੱਕ ਰੈਗੂਲਰ ਕਲਰਕ ਅਪੁਆਇੰਟ ਨਹੀਂ ਹੋ ਜਾਂਦੇ ਔਨੇਬਲ ਹਾਈ ਕੋਰਟ ਵੱਲੋਂ, ਉਦੋਂ ਤੱਕ ਤੁਹਾਡੀ ਇਹ ਪੋਸਟ ਰਹਿਣੀ ਆ। ਤੇ 36 ਪੋਸਟਾਂ ਟੋਟਲ। ਕੈਟਾਗਰੀ ਵਾਈਜ਼ ਗੱਲ ਕਰੀਏ, ਜਨਰਲ 21, ਐਸਸੀ ਅਦਰ 5, ਐਸਸੀ ਮਜ਼ਬੀ 4 ਤੇ ਬੀਸੀ ਜਾਂ ਓਬੀਸੀ 3, ਈਐਸਐਮ ਜਨਰਲ 2, ਈਐਸਐਮ ਐਸਸੀ 1। ਤਾਂ ਇਹ ਕੈਟਾਗਰਾਈਜੇਸ਼ਨ ਆ ਦੋਸਤੋ। ਤੇ ਪੇ ਸਕੇਲ ਦੀ ਗੱਲ ਕਰੀਏ ਤਾਂ ਕੰਸੋਲੀਡੇਟਡ ਮੰਥਲੀ ਸੈਲਰੀ ਤੁਹਾਨੂੰ ਮਿਲਦੀ ਹੈ, ਜੋ ਵੀ ਫਿਕਸ ਸੈਲਰੀ ਹੁੰਦੀ ਹੈ ਜਾਂ ਫਿਰ ਜੋ ਵੀ ਡੀਸੀ ਰੇਟ ਹੁੰਦਾ ਉਹਦੇ ਅਕੋਰਡਿੰਗ ਤੁਹਾਨੂੰ ਸੈਲਰੀ ਮਿਲਦੀ ਆ। ਜਿੱਦਾਂ ਡੀਸੀ ਰੇਟ ਜੋ ਵੀ 10-300 ਚੱਲ ਰਿਹਾ ਹੁਣ। ਤੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਤੁਸੀਂ ਬੀਏ ਜਾਂ ਫਿਰ ਬੀਐਸਸੀ ਜਾਂ ਫਿਰ ਕੋਈ ਵੀ ਗ੍ਰੈਜੂਏਸ਼ਨ ਡਿਗਰੀ ਕੀਤੀ ਹੋਵੇ ਤੇ ਇਹਦੇ ਨਾਲ ਤੁਸੀਂ 10ਵੀਂ ਦੇ ਵਿੱਚ ਪੰਜਾਬੀ ਪਾਸ ਜ਼ਰੂਰ ਹੋਣੇ ਚਾਹੀਦੇ ਹੋ। ਪੰਜਾਬੀ ਤੁਹਾਨੂੰ ਬੋਲਣੀ, ਲਿਖਣੀ, ਪੜ੍ਹਨੀ ਆਉਣੀ ਚਾਹੀਦੀ ਆ। ਤੇ ਕੰਪਿਊਟਰ ਪ੍ਰੋਫੀਸ਼ੀਐਂਸੀ ਤੁਹਾਡੇ ਕੋਲ ਹੋਣੀ ਚਾਹੀਦੀ ਆ। ਇਹ ਤੁਹਾਡੀ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ ਯਾਨੀ ਕਿ ਵਰਡ ਪ੍ਰੋਸੈਸਿੰਗ ਤੇ ਸਪਰੈਡਸ਼ੀਟ ਦੀ ਤੁਹਾਨੂੰ ਨੌਲੇਜ ਹੋਣੀ ਜ਼ਰੂਰੀ ਆ, ਜਿਹਦੇ ਵਿੱਚ ਐਕਸਲ ਵਗੈਰਾ ਆ ਜਾਂਦਾ, ਉਹ ਨੌਲੇਜ ਤੁਹਾਨੂੰ ਹੋਣੀ ਚਾਹੀਦੀ ਆ। ਇਸ ਤੋਂ ਇਲਾਵਾ ਇੱਕ ਇਹਦੇ 'ਚ ਇੰਗਲਿਸ਼ ਟਾਈਪਿੰਗ ਟੈਸਟ ਹੁੰਦਾ 30 ਵਰਡਸ ਪਰ ਮਿੰਟ ਦੀ ਸਪੀਡ ਦੇ ਨਾਲ, ਉਹ ਤੁਹਾਨੂੰ ਆਉਣਾ ਜ਼ਰੂਰੀ ਆ। ਤੇ ਇਹਦੇ ਲਈ ਏਜ ਦੀ ਗੱਲ ਕਰੀਏ, 1/1/2021 ਦੇ ਅਨੁਸਾਰ 18 ਤੋਂ 37 ਏਜ ਮੰਗੀ ਆ ਜੀ। ਰਿਲੈਕਸੇਸ਼ਨ 5 ਸਾਲ ਦੀ ਹੁੰਦੀ ਹੈ ਐਸਸੀ ਬੀਸੀ ਕੈਂਡੀਡੇਟਸ ਦੇ ਲਈ। ਤੇ ਇਹਦਾ ਪਰਫਾਰਮਾ ਦਿੱਤਾ ਗਿਆ ਦੋਸਤੋ, ਇੱਥੇ ਤੁਸੀਂ ਦੇਖ ਸਕਦੇ ਹੋ। ਇਹਨੂੰ ਤੁਸੀਂ ਟਾਈਪ ਕਰਵਾ ਲੈਣਾ ਕਿਸੇ ਵੀ ਇੰਟਰਨੈਟ ਕੈਫੇ ਤੋਂ, ਕਿਉਂਕਿ ਇੱਥੇ ਇਹਦਾ ਪ੍ਰਿੰਟ ਸਾਫ਼ ਨਹੀਂ ਆਉਣਾ ਜਾਂ ਫਿਰ ਇਹਦਾ 2 ਪੇਜਸ 'ਤੇ ਸ਼ੋਅ ਹੋ ਰਿਹਾ। ਠੀਕ ਹੈ, ਇਹ ਤੁਸੀਂ ਟਾਈਪ ਕਰਵਾ ਕੇ ਆਪਣਾ ਪ੍ਰਿੰਟ ਆਊਟ ਲੈ ਲੈਣਾ। ਤੇ ਜੇ ਗੱਲ ਕਰੀਏ ਦੋਸਤੋ ਇਹਦੇ ਰਿਟਨ ਟੈਸਟ ਦੀ, ਤਾਂ ਰਿਟਨ ਟੈਸਟ ਹੋਣਾ ਇਹਦੇ 'ਚ ਸਭ ਤੋਂ ਪਹਿਲਾਂ, ਜਿਹਦੇ ਵਿੱਚ ਇੰਗਲਿਸ਼ ਦੇ ਤੁਹਾਨੂੰ 50 ਮਾਰਕਸ ਦਾ ਆਉਣਾ ਸਿਲੇਬਸ ਹੈ, ਜਿਹੜਾ ਜੀਕੇ ਦਾ ਵੀ 50 ਮਾਰਕਸ ਦਾ, ਅਤੇ ਕੁਆਲੀਫਾਈਂਗ ਮਾਰਕਸ 33% ਤੁਹਾਨੂੰ ਚਾਹੀਦੇ ਨੇ। ਸੈਕਸ਼ਨਲ ਚਾਹੀਦੇ ਨੇ, ਭਾਵ ਕਿ ਇੰਗਲਿਸ਼ ਦੇ ਵਿੱਚੋਂ ਵੀ 33 ਤੇ ਜੀਕੇ ਦੇ ਵਿੱਚੋਂ ਵੀ 33। ਤੇ ਇਸ ਤੋਂ ਬਾਅਦ ਇਹਨੇ ਦੱਸਿਆ ਕਿ ਇਹਦੇ ਵਿੱਚੋਂ ਜਿੰਨੇ ਵੀ ਕੈਂਡੀਡੇਟ ਕਲੀਅਰ ਕਰਨਗੇ ਟੈਸਟ ਨੂੰ, ਉਹਦੇ ਵਿੱਚੋਂ ਸ਼ਾਰਟਲਿਸਟ ਕੀਤੇ ਜਾਣਗੇ ਕੈਂਡੀਡੇਟ ਪੋਸਟਾਂ ਦੇ ਹਿਸਾਬ ਨਾਲ ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਦੇ ਲਈ। ਤੇ ਇਹਦੇ ਵਿੱਚ ਇੱਕ ਚੀਜ਼ ਇਹਨਾਂ ਨੇ ਹੋਰ ਦੱਸੀ ਹੈ ਕਿ ਜਿਹੜੇ ਕੈਂਡੀਡੇਟਸ ਨੇ 30/1/2020 ਦੇ ਨੋਟਿਸ ਦੇ ਅਕੋਰਡਿੰਗ ਅਪਲਾਈ ਕੀਤਾ ਸੀਗਾ ਕਲਰਕਾਂ ਦੀ, ਜਦੋਂ ਪਹਿਲਾਂ ਭਰਤੀ ਆਈ ਸੀ ਸੰਗਰੂਰ ਕੋਰਟ ਦੇ ਵਿੱਚ, ਉਹ ਕੈਂਡੀਡੇਟ ਵੀ ਇਹਦੇ ਵਿੱਚ ਜਿਹੜੇ ਕੰਸੀਡਰ ਕੀਤੇ ਜਾਣਗੇ, ਸਕਰੂਟਨਾਈਜ਼ ਕੀਤੇ ਜਾਣਗੇ ਉਹਨਾਂ ਦੇ ਵੀ ਫਾਰਮ। ਠੀਕ ਹੈ, ਉਹ ਵੀ ਆਪਣਾ ਕੋਈ ਫਿਕਰ ਨਾ ਕਰਨ, ਉਹਨਾਂ ਦਾ ਵੀ ਇਹਦੇ ਵਿੱਚ ਹੀ ਕੰਸੀਡਰ ਹੋ ਜਾਏਗਾ। ਤੇ ਵੈਨਿਊ ਤੇ ਸ਼ਡਿਊਲ ਆ ਜਿਹੜਾ ਟੈਸਟ ਦਾ, ਉਹ 30/11/2021 ਤੋਂ ਜਿਹੜਾ ਬਾਅਦ ਆਉਣਾ ਜਾਂ ਫਿਰ 30/11/21 ਨੂੰ ਆ ਜਾਣਾ ਇਹਨਾਂ ਦੀ ਵੈਬਸਾਈਟ ਦੇ ਉੱਤੇ। ਵੈਬਸਾਈਟ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਾਂਗੇ। ਤੇ ਇਸ ਤੋਂ ਇਲਾਵਾ ਇਹ ਹੁਣ ਭੇਜਣਾ ਤੁਸੀਂ ਕਿੱਥੇ ਆ, ਸੰਗਰੂਰ ਕੋਰਟ ਦੇ ਵਿੱਚ ਭੇਜਣਾ। ਐਡਰੈਸ ਮੈਂ ਤੁਹਾਨੂੰ ਦੱਸਦਾ। ਤੇ 22 ਨਵੰਬਰ 2021 ਸ਼ਾਮ 5 ਵਜੇ ਤੱਕ ਤੁਹਾਡਾ ਫਾਰਮ ਉੱਥੇ ਪਹੁੰਚ ਜਾਣਾ ਚਾਹੀਦਾ ਦੋਸਤੋ। ਤੇ ਇਹਦੇ ਲਈ ਕੋਈ ਵੀ ਫੀਸ ਵਗੈਰਾ ਨਹੀਂ ਹੁੰਦੀ, ਫ੍ਰੀ ਆਫ ਕਾਸਟ ਤੁਸੀਂ ਜਾ ਕੇ ਇਹਦੇ 'ਚ ਅਪਲਾਈ ਕਰ ਸਕਦੇ ਹੋ। ਤੇ ਇਹਦਾ ਐਡਰੈਸ ਨੋਟ ਕਰ ਲਓ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸੰਗਰੂਰ। ਤੇ ਸੰਗਰੂਰ ਦਾ ਤੁਸੀਂ ਨਾਲ ਪਿੰਨ ਕੋਡ ਪਾ ਦੇਣਾ, ਉੱਪਰ ਇਹਦੇ ਉੱਪਰ ਮੈਂਸ਼ਨ ਕਰ ਦੇਣਾ ਵੱਡੇ ਅੱਖਰਾਂ ਦੇ ਵਿੱਚ ਕੈਪੀਟਲ ਲੈਟਰਸ ਦੇ ਵਿੱਚ ਐਪਲੀਕੇਸ਼ਨ ਫॉर ਦਾ ਪੋਸਟ ਆਫ ਕਲਰਕ, ਤੇ ਨਾਲ ਤੁਸੀਂ ਆਪਣਾ ਜੋ ਵੀ ਐਡਰੈਸ ਵਗੈਰਾ ਪਾ ਦੇਣਾ। ਠੀਕ ਹੈ, ਤੇ ਬਾਕੀ ਮੈਂ ਤੁਹਾਨੂੰ ਇਸ PDF ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਦਾਂਗਾ। ਇਸ ਤੋਂ ਇਲਾਵਾ ਸਾਡੇ ਟੈਲੀਗ੍ਰਾਮ ਚੈਨਲ 'ਤੇ ਵੀ ਅਪਡੇਟ ਕੀਤੀ ਹੋਈ ਆ PDF, ਤੇ ਤੁਹਾਨੂੰ ਲਾਸਟ ਜਿਹੜਾ ਬਿਲਕੁਲ ਲਾਸਟ ਪੇਜ ਹੈ ਉੱਥੇ ਤੁਹਾਨੂੰ ਇਹਦਾ ਫਾਰਮ ਵੀ ਮਿਲ ਜਾਏਗਾ। ਠੀਕ ਹੈ, ਡਾਇਰੈਕਟ ਤੁਸੀਂ ਪ੍ਰਿੰਟ ਲੈ ਲੈਣਾ ਪੇਜ ਨੰਬਰ 4, ਇਹਦੇ ਵਿੱਚ ਤੁਹਾਨੂੰ ਪੂਰਾ ਫਾਰਮ ਹੀ ਮਿਲ ਜਾਏਗਾ। ਬੇਸਿਕ ਜਿਹੀਆਂ ਡਿਟੇਲ ਨੇ ਸਾਰੀਆਂ ਫਿਲ ਕਰਕੇ ਭੇਜ ਦੇਣਾ। ਤੇ ਐਡਰੈਸ ਮੈਂ ਤੁਹਾਨੂੰ ਦੱਸ ਹੀ ਦਿੱਤਾ ਦੋਸਤੋ। ਤੇ ਬਾਕੀ ਕੁਝ ਨਹੀਂ ਪਤਾ ਲੱਗ ਰਿਹਾ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਅਪਡੇਟਸ ਸੀ ਸਾਡੇ ਨਾਲ ਜੁੜੇ ਰਹੋ, ਬਣੇ ਰਹੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।